ਰੇਸ ਤੋਂ। ਤੇ ਇਹਦੀ ਦੂਰ ਤੱਕ ਇੰਨੀ ਸੁਣਦੀ ਆ। ਇਹ ਵਾਲਾ ਬੁਲਟ ਤੁਹਾਨੂੰ ਵਧੀਆ 170 ਤੋਂ ਲੈ ਕੇ 2 ਦੇ ਵਿੱਚ ਮਿਲ ਜਾਂਦਾ। ਤੇ ਇਹਦੀ ਇੰਜਨ ਦੀ ਸਾਊਂਡ ਸਾਹਮਣੇ ਉਹ ਇਹਦੀ ਲੁਕਸ ਚਲਾਉਣ ਨੂੰ ਇਦਾਂ ਫੀਲ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ। ਸਵਾਗਤ ਆ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਉਹੀ ਸਟੈਂਡਰਡ 2018 ਮਾਡਲ ਐਂਡ 2024 ਮਾਡਲ। ਇਹਨਾਂ ਦੋਨਾਂ ਦੇ ਹੁਣ ਆਪਾਂ ਇਨਸਰਟ ਕਰਿਆ ਹੋਇਆ ਸੀ ਬੈਂਡ, ਦੋਹਾਂ ਦੇ ਸੀ ਬੈਂਡ ਆ, ਦੋਨਾਂ ਦੇ ਸੇਮ ਸਲਾਂਸਰ ਨੇ, ਸ਼ਾਰਟ ਬੋਟਲ ਐਂਡ ਸ਼ਾਰਟ ਬੋਟਲ। ਆਹ ਵੀਡੀਓ 'ਚ ਆਪਾਂ ਤੁਹਾਨੂੰ ਸਾਊਂਡ ਦਾ ਕੰਪੈਰੀਜ਼ਨ ਦੇਣਾ ਵਾ ਵੀ ਨਵੇਂ ਦੀ ਸਾਊਂਡ ਕਿਹੋ ਜਿਹੀ ਆਊਗੀ ਸੇਮ ਸਲਾਂਸਰ ਤੇ ਉਹੀ ਸੇਮ ਸਲਾਂਸਰ ਤੇ ਪੁਰਾਣੇ ਦੀ ਸਾਊਂਡ ਕਿਹੋ ਜਿਹੀ ਆਊਗੀ। ਐਂਡ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬਣੇ ਰਹੋ ਵਲੌਗ ਦੇ ਵਿੱਚ। ਲੁੱਕਸ ਦੇਖ ਲਓ ਦੋਨਾਂ ਦੀਆਂ। ਇਹ ਹੈਗਾ ਸ਼ਾਰਟ ਬੋਟਲ ਰਾਇਲ ਐਨਫੀਲਡ ਸੀ ਬੈਂਡ ਐਂਡ ਜਮਾ ਹੀ ਸੇਮ ਉਹੀ ਰਾਇਲ ਐਨਫੀਲਡ ਸੇਮ ਸਲਾਂਸਰ ਤੇ ਸੀ ਬੈਂਡ। 2018 ਮਾਡਲ ਸਟੈਂਡਰਡ 18 ਜਾਂ 19 ਇੰਨਾ ਹੀ ਆ। ਐਂਡ ਇਹ ਹੈਗਾ 24 ਤੇ ਹੁਣ ਕਰਦੇ ਆ ਇਹਨਾਂ ਨੂੰ ਸਟਾਰਟ। ਪਹਿਲਾਂ ਇਹਨੂੰ ਸਟਾਰਟ ਕਰਦੇ ਆ, ਗੇਅਰ 'ਚ ਖੜਾ ਨਿਊਟਰਲ ਕਰ ਦਈਏ। ਇਹਦੀ ਸਾਊਂਡ 2024 ਮਾਡਲ ਦੀ ਜੇ ਸੀਰੀਜ਼ ਦੀ। ਤੇ ਹੁਣ ਸੁਣਾਉਂਦੇ ਹਾਂ ਤੁਹਾਨੂੰ ਉਹਦੀ ਸਾਊਂਡ। ਇਹਨੂੰ ਕਰਦੇ ਆ ਬੰਦ। ਤੇ ਹੁਣ ਇਹਨੂੰ ਕਰਤਾ ਸਟਾਰਟ। ਹੁਣ ਇਹਦੀ ਸਾਊਂਡ ਸੁਣ ਲਓ ਦੂਰੋਂ, ਬਿਨਾਂ ਰੇਸ ਤੋਂ ਤੇ ਇਹਦੀ ਦੂਰ ਤੱਕ ਇੰਨੀ ਸੁਣਦੀ ਆ। ਵਾਈਬ੍ਰੇਸ਼ਨਾਂ ਦੇਖ ਲਓ ਕਿੰਨੀਆਂ ਗਏ। ਹੈਂਡਲ ਆਇਆ ਨੱਚਦਾ ਵਾ। ਤੇ ਹੁਣ ਸੁਣਾਉਂਦੇ ਹਾਂ ਤੁਹਾਨੂੰ ਸਾਊਂਡ। ਤੇ ਹੁਣ ਕਰਦੇ ਆ ਦੋਨਾਂ ਨੂੰ ਇਕੱਠਿਆਂ ਨੂੰ ਸਟਾਰਟ। ਦੇਖਦੇ ਹਾਂ ਕੀ ਸਾਊਂਡ ਸੁਣਦੀ ਹੈ ਦੂਰ ਤੱਕ। ਤੇ ਹੁਣ ਮੈਂ ਦੋਨਾਂ ਬੁਲਟਾਂ ਦੇ ਵਿਚਾਲੇ ਆ ਕੇ ਬਹਿ ਗਿਆ ਉਰੇ। ਸੁਣ ਦੋ ਕਿਹਦੀ ਆਵਾਜ਼ ਸੁਣਦੀ ਆ। ਉਹਦੀ ਆਵਾਜ਼ ਹੈਗੀ ਆ ਸਲੋ ਐਂਡ ਇਹਦੀ RPM ਤੇਜ਼ ਨੇਗੇ। ਇਹਦੀ ਆਵਾਜ਼ ਤੇਜ਼ ਆ ਜ਼ਿਆਦਾ, ਉਹਦੀ ਹੌਲੀ ਹੌਲੀ ਬਣਦੀ ਆ ਦੁੱਗ ਦੁੱਗ।
ਵਾਈਬ੍ਰੇਸ਼ਨ ਇਹਦੇ ਵਿੱਚ ਦੇਖ ਲਓ ਕਿੰਨੀਆਂ ਨੇ, ਉਹੀ ਇਹ 'ਚ ਵਾਈਬ੍ਰੇਸ਼ਨ ਹੈ ਨਹੀਂ ਗੀਆਂ ਜਮਾਂ ਵੀ। ਇਹਦਾ ਹੈਂਡਲ ਜਮਾਂ ਹੀ ਦੇਖ ਲਓ ਚੱਲਦਾ ਨਹੀਂ, ਇਹਦਾ ਡਾਂਸਿੰਗ ਮੋਡ ਤੇ ਲੱਗਿਆ ਹੋਇਆ। ਇੰਜਣ ਦੀ ਸਾਊਂਡ ਸੁਣੋ ਇਹਦੀ ਕਿੰਨੀ ਕਾ, ਇਹਨੂੰ 1 ਮਿੰਟ ਕਰਦੇ ਆ ਬੰਦ। ਤੇ ਇਹਦੀ ਇੰਜਣ ਦੀ ਸਾਊਂਡ, ਇੰਜਣ ਜਮਾਂ ਹੀ ਸਾਇਲੈਂਟ ਆ, ਜਮਾਂ ਹੀ ਥੋੜਾ ਚੱਲਿਆ ਹੋਇਆ ਬੁਲਟ ਆਪਣਾ। ਹੁਣ ਤੁਹਾਨੂੰ ਸੁਣਾਉਂਦੇ ਆ ਇਹਦੀ ਇੰਜਣ ਦੀ ਸਾਊਂਡ ਕਿੰਨੀ ਕਾ। ਇਹਦਾ ਹੈ ਹੀ ਨਵਾਂ, ਬਾਕੀ ਪਤਾ ਲੱਗ ਜੂ ਕਿੰਨਾ ਕੰਪੈਰੀਜ਼ਨ ਸਾਊਂਡ ਦਾ। ਬਾਕੀ ਇਹਦਾ ਹੈ ਹੀ ਨਵਾਂ, ਉਹ ਵੀ ਘੱਟ ਚੱਲਿਆ ਹੋਇਆ ਬੁਲਟ, ਉਹਦੀ ਇੰਜਨ ਦੀ ਸਾਊਂਡ ਵੀ ਜਮਾ ਹੈ ਨਹੀਂ ਗੀ। ਐਂਡ ਲੌਕਸ ਕੁਝ ਤੁਹਾਡੇ ਮੂਹਰੇ ਨੇ। ਜੇ ਆਪਾਂ ਇਹਦਾ ਮੂਹਰਲਾ ਹੈਂਡਲ ਚੇਂਜ ਕਰਾਉਂਦੇ ਹਾਂ, ਪੁਰਾਣੇ ਵਾਲਾ ਯਾਮੇ ਵਾਲਾ ਉਹ ਪਾਉਂਦੇ ਹਾਂ, ਤਾਂ ਇਹ ਥੋੜ੍ਹਾ ਉਵੇਂ ਉਹਦੇ ਵਾਂਗੂ ਲੁੱਕ ਹੋ ਜਾਂਦੀ ਹੈ। ਲੈਡ ਲੂਡ ਚੇਂਜ ਕਰੇ ਤੇ ਤੇਲ ਲਾਏ ਤੇ ਇਹ ਵੀ ਉਨਾ ਹੀ ਲੰਬਾ ਲੱਗਣ ਲੱਗ ਜਾਂਦਾ ਜਮਾਂ ਹੀ। ਬਾਕੀ ਹੌਲੀ ਹੌਲੀ ਮੋਡੀਫਾਈ ਕਰਾਂਗੇ ਇਹਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵੀਡੀਓ ਇੱਦਾਂ ਦੀ ਦੇਖਣ ਲਈ। ਐਂਡ ਬਾਕੀ ਹੋਰ ਬੁਲਟ ਨਾਲ ਪੁਰਾਣਿਆਂ ਨੇ ਵੀ ਬਲੌਗ ਪਾਏ ਹੋਏ ਆ, ਉਹ ਵੀ ਦੇਖਣਾ ਹੋਵੇ ਕਿਸੇ ਨੇ ਜਾ ਕੇ ਚੈਨਲ 'ਤੇ ਦੇਖ ਸਕਦਾ। ਅਤੇ ਆਹ ਨੇ ਦੋਨਾਂ ਦੀਆਂ ਬੁਲਟਾਂ ਦੀਆਂ ਲੁੱਕਸ। ਐਂਡ ਉਹਦੇ ਦੀ ਹੈਡਲਾਈਟ ਚੇਂਜ ਕਰੀ ਹੋਈ ਆ, ਮਾਈਨਸ ਵਾਲੀ ਪਈ ਹੋਈ ਆ। ਇਹਦੀ ਓਰੀਜਨਲ ਆ, ਉਹ ਵਿੱਚ ਨੂੰ ਤਾਂ ਲੱਗਦੀ ਆ। ਉਹ 'ਤੇ ਕਰਾਤੀ ਆਪਾਂ ਬਲੈਕ ਟੇਪ ਪੂਰੀ, ਉਹ ਹੀਟ ਹੋ ਕੇ ਮੈਲਟ ਹੋ ਗਈ ਲਾਈਟ। ਅਤੇ ਉੱਪਰਲੇ ਬਲਬ ਦੋਨਾਂ ਦੇ ਚੇਂਜ ਨੇ, ਛੋਟੇ ਬਲਬ ਉਹਦੇ ਲਾਏ ਪਾਏ ਹੋਏ ਆ, ਇਹਦੇ ਲਾਏ ਵੀ ਨਹੀਂ ਪਾਏ ਆਪਾਂ। ਐਂਡ ਬਾਕੀ ਕੁਛ ਖਾਸ ਨਹੀਂ ਇੰਨਾ ਡਿਫਰੈਂਸ। ਇਹ ਵਾਲਾ ਬੁਲਟ ਤੁਹਾਨੂੰ ਵਧੀਆ 170 ਤੋਂ ਲੈ ਕੇ 2 ਦੇ ਵਿੱਚ ਮਿਲ ਜਾਂਦਾ। ਐਂਡ ਇਹ 210 ਦਾ ਮਿਲਦਾ। ਬਟ ਆਹ ਬੁਲਟ ਆ ਜਿਹੜਾ ਉਹ ਬਾਏ ਕਰਿਆ ਸੀਗਾ, ਕਿੰਨੇ ਦਾ ਲਿਆ ਸੀ? 245। ਇਹ ਲਿਆ ਸੀ 245 ਦਾ। ਇਹ 2018 ਮਾਡਲ ਆ। ਇਹ ਚੱਲਿਆ ਨਹੀਂ ਹੋਇਆ ਸੀ, 700 ਚੱਲਿਆ ਹੋਇਆ ਸੀਗਾ। ਜਮਾਂ ਹੀ ਨਵੇਂ ਵਰਗਾ ਸੀਗਾ, ਜਮਾਂ ਹੀ ਨਵਾਂ ਬੁਲਟ ਆ, ਇਸ ਲਈ ਇਹਦੀ ਕੋਸਟ ਵੱਧ ਸੀ। ਜਿਹੜੇ ਵੱਧ ਚੱਲੇ ਹੁੰਦੇ ਥੋੜ੍ਹੇ ਜਿਹੇ, ਉਸ ਹਿਸਾਬ ਨਾਲ ਉਹਨਾਂ ਦਾ ਪ੍ਰਾਈਸ ਹੁੰਦਾ। ਇੰਜਣ ਦਾ ਖੁੱਲਿਆ ਹੋਵੇਗਾ ਇੱਦਾਂ ਤਾਂ ਘੱਟ ਜਾਂਦਾ ਪ੍ਰਾਈਸ। ਨਹੀਂ ਹੁਣ ਇਹਦਾ ਬੰਦ ਸੀ, ਜਿਵੇਂ ਨਵਾਂ ਸੀ ਤਾਂ ਪ੍ਰਾਈਸ ਉਹਦਾ ਘੱਟ ਆ, ਵੱਧਦਾ ਸੱਚ। ਸਾਹਮਣੇ ਉਹ ਇਹਦੀ ਲੁੱਕਸ ਚਲਾਉਣ ਨੂੰ ਇੱਦਾਂ ਫੀਲ ਹੁੰਦਾ। ਐਂਡ ਬੰਦਾ ਬਹਿੰਦਾ ਚੌੜਾ ਜਿਹਾ ਹੋਵੇ ਥੋੜ੍ਹਾ ਜਿਹਾ। ਅਤੇ ਐਂਡ ਉਹਦਾ ਹੈਂਡਲ ਥੋੜ੍ਹਾ ਛੋਟਾ ਵਾ, ਇਹਦਾ ਵੀ ਮੋਡੀਫਾਈ ਕਰਕੇ ਲਾਇਆ ਹੋਇਆ। ਅੱਡ ਹੈਂਡਲ ਕਿਹੜਾ ਸੀ? ਯਾਮੇ ਵਾਲਾ। ਇਹ ਦੂਜਾ ਹੈਂਡਲ ਮੋਡੀਫਿਕੇਸ਼ਨ ਵਾਲਾ ਲਾਇਆ ਹੋਇਆ, ਆਫਟਰ ਮਾਰਕੀਟ, ਓਰੀਜਨਲ ਨਹੀਂ ਹੈਗਾ ਇਹਦਾ। ਅਤੇ ਇਹਦੇ ਵੀ ਲਗਾ ਦਈਏ ਫਿਰ ਤਾਂ ਸੇਮ ਹੀ ਬਣ ਜਾਂਦਾ। ਐਂਡ ਇਹਦਾ ਹੈਂਡਲ ਥੋੜ੍ਹਾ ਜਿਹਾ ਛੋਟਾ ਲੱਗਦਾ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਤੁਹਾਨੂੰ ਦੋਨਾਂ ਹੀ ਰੇਸ ਦੇ ਕੇ ਸੁਣਾਉਂਦੇ ਹਾਂ ਵੱਧ ਲਾਊਡ ਕਿਹਦੀ ਆਵਾਜ਼ ਸੁਣਦੀ ਆ। ਸਲਾਂਸਰ ਦੋਹਾਂ ਦੇ ਸੇਮ ਪਾਏ ਹੋਏ ਨੇ। ਐਂਡ ਕੰਨ ਪਾੜਦੇ ਹੋਏ ਦੋਨਾਂ ਹੀ ਆਵਾਜ਼ ਬਹੁਤ ਲਾਊਡ ਸੁਣਦੀ ਆ। ਇੱਥੇ ਮੈਂ ਬੈਠਾ ਸੀਗਾ, ਬਹੁਤ ਦੋਨਾਂ ਹੀ ਆਵਾਜ਼ ਲਾਊਡ ਆਉਂਦੀ ਆ। ਬਾਕੀ ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ, ਦੇਖ ਲਿਓ ਵੀ ਕਿਹਦੀ ਆਵਾਜ਼ ਜ਼ਿਆਦਾ ਵਾ। ਇੱਕ ਵਾਰੀ ਲੁੱਕਸ ਉਹ ਦੇਖ ਲਓ। ਦੂਰੋਂ ਜਾਂਦੇ ਹਾਂ ਜਦੋਂ ਆਪਾਂ, ਅਤੇ ਦੂਰੋਂ ਆਵਾਜ਼ ਸੁਣਦੀ ਆ ਉਹਦੀ, ਕਿਉਂਕਿ ਉਹਦੀ RPM ਤੇਜ਼ ਆ। ਐਂਡ ਉਹਦਾ ਇੰਜਣ ਦੀ ਸਾਊਂਡ ਹੀ ਆਉਂਦੀ ਆ ਮੂਹਰਿਓਂ, ਸਲਾਂਸਰ ਦੀ ਘੱਟ ਆਉਂਦੀ ਆ, ਉਹਦੀ ਸਲਾਂਸਰ ਦੀ ਵੱਧ ਆਉਂਦੀ ਆ ਦੂਰ। ਦੋਨੇ ਬੁਲਟ ਸਟਾਰਟ ਖੜੇ ਆ। ਹੁਣ ਵਾਈਬ੍ਰੇਸ਼ਨ ਦੇਖੋਗੀ ਤੇ ਬਣੇ ਰਹੋ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਆ ਇਹੋ ਜਿਹੇ ਹੋਰ ਵਲੋਗਾਂ ਦੇ ਵਿੱਚ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਹੋ ਜਿਹਾ ਵਲੋਗ ਚਾਹੀਦਾ ਵਾ, ਅਤੇ ਇਹੋ ਜਿਹੇ ਵਲੋਗ ਹੋਰ ਆਉਂਦੇ ਰਹਿਣਗੇ। ਬਾਕੀ ਚੈਨਲ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ।